बंदी सिंघा का जिहड़ा पूरा दा पूरा विशा है उहने पिछले कई दहाकियां दे विच अपने आप नूं शेप अप कीता है। SGPC श्रोमणी अकाली दल का भी बयान आता है भी UN तक असी लैके जावांगे, इंटरनेशनल पद्धर दे उत्ते असी इस मुद्दे नूं चक्कांगे। इस तरीके की एक जिद फड़ के भी साड़ी देश दी एजेंसियां या सिक्योरिटी एजेंसियां बह जांदियां ने कि इस नूं जेल तो निकलन नहीं देना। ये चीजा आप वेखते हैं तो मन के पिछे सवाल जरूर उठते हैं कि जे कानून है तो सब लिए बराबर होना चाहिए। जो कहते भी लाउड स्पीकर अपने हाथ में लैके जो तुम्हें मौका मिलता है स्टेज पर चढ़न का, तुम उस मौके को छड़ना चाहते नहीं हो। डेरे सच्चे सौदे का जिसका आप पहला भी जिक्र किया, हूँ इतने एक कन्विक्टिड क्रिमिनल सरेआम आके हजार लखा की गिणती संबोधन करता है, ऑनलाइन मजलिसा करता है। अमृतपाल अजकल यूथ का पंजाब के अंदर केंद्र बनिया होया, एक तरह तो जो यूथ है वो वाल आकर्षक हो रहे हैं बहुत ज्यादा, तो ना दिन उन्होंने धमकी भी दी है जे मोर्चे ने कोई गद्दारी करूँ वह लौंगोवाल वर्गा हशर भी हो सकता है। तो यह जी स्टेटमेंट, यह जी बयानबाजियां तुसी किवें देखते हो? चंडीगढ़ मोहाली बॉर्डर से बंदी सिंघां की रिहाई को लेकर पक्का मोर्चा जिहड़ा वह तेजी फरदा जा रहा है, हौली हौली हर एक वर्ग उस मोर्चे नाल जुड़ता जा रहा, कलाकारां तो लैके किसानां तो लैके वख वख वर्ग जिहड़े हैगे आ वह बंदी सिंघां की रिहाई को लेकर उस मोर्चे च शामिल हो रहे हैं। अज दे प्रोग्राम के अंदर इस विषय के उत्ते गलबात करांगे। मैं हां तुहाडा होस्ट शुभकरमन सिंह धालीवाल, मेरे नाल रितेश लखी जी। रितेश जी बहुत बहुत स्वागत है। बहुत बहुत धन्यवाद शिव। रितेश जी, बंदी सिंघां नूं लैके पक्का मोर्चा लाया गया है मोहाली चंडीगढ़ बॉर्डर के उत्ते, पक्के टेंट तंबू ट्रैक्टर ट्रॉलियां लैके किसान भी आ रहे हैं, होर वख वख जथेबंदियां जिहड़ियां हैगियां वह भी उत्थे हुमा के पहुंच रही, हर कोई अपना अपना समर्थन योगदान दे रहा है, कलाकार भी फिल्म जिहड़ी पंजाबी इंडस्ट्री उहदे कई कलाकार भी आ रहे, हालांकि कई कलाकारां दे उत्ते सवाल भी चक्के जा रहे हैं क्यों नहीं वो इस चीज़ का समर्थन कर रहे हैं, तां तुसीं किवें देखदे हो जिस तरह मोर्चा शेप लै रहा? देखो जी, बंदी सिंघा का जिहड़ा पूरा दा पूरा विशा है उहने पिछले कई दहाकियां दे विच अपने आप नूं शेप अप कीता है। यह पूरा दा पूरा मसला किवें एक बहुत ही फ्रिंज तबके की मंग होया करती सी ते हुण एक मेन स्ट्रीम जिहड़ी पार्टियां है उहनां दी भी मंग बनदी जा रही है, ते हुण होर जिहड़ा समाज दे अलग अलग वर्गां दा जिन्हां विच किसान जथेबंदियां कई होर अजिहे कारकुन एक्टिविस्ट पहलां भी नाल सन, पहलां अजिहे जिहड़े लिमिटेड सेक्शन होया करते सन जो कि इस बारे मोर्चे धरने वगैरह लाए करते सन, फास्ट एंड टू डेथ आमरण अनशनता केस उत्ते रखे गए, लेकिन वह समा सीगा जदों की मेन सियासी धिरां फ्रिंज नूं फ्रिंज मान के चलदियां सन, ते इस पूरे दे पूरे नैरेटिव नूं एक हाशिए दे उत्ते सिमटे हुए लोगों का ही विशा मानती सी, लेकिन अज हैरानी की गल भी है ते एक तरीके दे नाल इसनूं समें दे गेड़ दे विच बदलाव भी किया जा सकता है, जिसके चलते हुए असी एड्डे वड्डे पत्तर उत्ते इस मोबिलाइजेशन नूं हुंदा वेख रहे हैं। तकरीबन किसानी अंदोलन जिहड़ा 2020 2021 दा रहा उस तो बाद मोबिलाइजेशन दे जरिए ही सिविल जिहड़ी सोसाइटी है वह किवें मुद्दियां नूं टेकअप करती है, सरकारां लई एजेंडा बना सकती है, एजेंडा सैटिंग जिसनूं कहा जाता है, सो वह कर सकती है, उहदा एक होर नमूना इत्थे वेखण विच मिलदा है। इस तो पहला आपां जीरा फैक्टरी दा विरोध देखिया ते किवें सरकार नूं मजबूर होना पिया उस फैक्टरी नूं बंद कराउण दा फैसला लैके, भावें हजे लिखती दे विच ऑर्डरां दी शक्ल दे विच फैसला नहीं आया, लेकिन सरकार उस मुद्दे ते बैकफुट ते भी आई चुकी भी, ते उसने इस चीज नूं तस्लीम भी किया कि जो लोग मांग कर रहे सन पेंडू निवासी या पिंड वाले मांग कर रहे सन वो बिल्कुल ठीक सी, उन्होंने नाल भी सिविल सोसाइटी इकट्ठी हुई, ते इस केस दे विच भी हुण हालांकि इसकी कई बड़ी गंभीर डायमेंशन ने, बंदी सिंघां दे विच भी अलग अलग बंदी सिंघां नूं किवें किस नूं वेख्या जाए कि सारे बंदी सिंघां नूं एक ही कैटेगरी दे विच रख के देखा जा सकता है, ये कुछ अजिहे विवादित इशू हो सकते ने, इहदियां लीगल इंप्लीकेशंस भी की ने, अदालतां दे विच सरकारां ने किस तरीके दे नाल इहनूं व्यू करना हुंदा है, ये भी एक वक्खरा पक्ष है, लेकिन यह समझ विच आ रहा है कि इस वक्त बंदी सिंघां दी जिहड़ी रिहाई है उसकी पूरी मूवमेंट मोमेंटम लगातार फड़दी जा रही है। जी, SGPC श्रोमणी अकाली दल का भी बयान आता है भी UN तक असी लैके जावांगे, इंटरनेशनल पद्धर दे उत्ते असी इस मुद्दे नूं चक्कांगे। सब तो वड्डी गल जिहड़ी सारे जिहड़े जिहड़े आगू मोर्चा ला के बैठे ने या होर जिहड़ियां पार्टियां ने वो ये गल कह रहे हैं जे राजीव गांधी दे असैसिनस नूं रिहा किया जा सकता है, उन्हां नूं सुप्रीम कोर्ट वालों रिहा किया जा सकता है, तो बंदी सिंघां नूं क्यों नहीं जिहड़े इन्ने इन्ने सालों तो जेलां च बैठे ने? यह तर्क हुण बहुत ज्यादा एक आर्ग्यूमेंट दे अंदर उभर के आ रहा। नहीं, गल बिल्कुल ठीक है, क्योंकि तर्क बहुत ने, लॉजिक बहुत ने, रीजनस बहुत ने, अजिहियां बहुत सारी मिसालां हैगियां ने
देश दे संविधान दे मुताबिक कानून दे मुताबिक जिन्हें भी सजा माफी या कह लिए सजावां नूं कट्टण तो बाद उन्हां दी रिहाई दा एक प्रोविजन है, कानून इस चीज दा हक दिंदा है। इस दे लई किस तरीके दे नाल कानूनी चाराजोई कीती जानी चाहीदी है, इस उत्ते वखरेवें हो सकते ने, क्योंकि किहड़े कैदी दी आपां गल कर रहे हैं, किहड़े बंदी सिंह दी गल कर रहे हैं, ते उसदा अपना कंडक्ट की रहा है। हुण इत्थे देखो सब नूं इकट्ठे एक ही कैटेगरी दे विच शामिल करके बेशक जत्थेबंदियां वेख सकदियां ने, लेकिन जदों असी तुसी एक क्रिटिकल नजरिए दे नाल गलबात नूं करांगे, सानूं वेखना पैणा कि उहदे विच तुसी किहड़े केसिस दी गल कर रहे हो। उहदे विच कुछ अजिहे केसिस तां शामिल नहीं हैगे ने जिन्हां दे नाल वधीकी भी हुई, ते उस तो बाद भी उन्हां ने जेलां विच रहिंदे हुए उन्हां दा जिहड़ा व्यवहार सी। फॉर इंस्टेंस इस केस दे विच जिवें बलवंत सिंह राजवाणा ते जगतार सिंह हवारा दा केस है, हुण जगतार सिंह हवारा ते बलवंत सिंह राजवाणा दा केस इक केस है, बेअंत सिंह असैसीनेशन दा ही केस है, कट्ठी पूरी दी पूरी प्लानिंग सी, सब सब केसेस दे सरकमस्टांसेस रलदे ने। लेकिन जे तुसीं डिफेंस दी गल करोगे दोवां दा डिफेंस वखरा सीगा अदालतां दे विच। बलवीर सिंह राजवाणा होना ने हमेशा कहा कि ਉਹ ਇਸ ਪੂਰੀ ਦੀ ਪੂਰੀ ਵਾਰਦਾਤ ਦਾ ਹਿੱਸਾ ਸਨ, ਲੇਕਿਨ ਇਸ ਮੁੱਦੇ ਨੂੰ ਹਾਈ ਕੋਰਟਾਂ ਉਸਲੀਆਂ ਕੋਰਟਾਂ ਅਦਾਲਤਾਂ ਤੱਕ ਲੜਨ ਦੀ ਸਟੇਜ ਤੱਕ ਜਗਤਾਰ ਸਿੰਘ ਹਵਾਰੇ ਦਾ ਸਟੈਂਡ ਇਹ ਸੀ ਕਿ ਮਨੁੱਖੀ ਬੰਬ ਹੀ ਨਹੀਂ ਸੀ ਇਸ ਪੂਰੀ ਦੀ ਪੂਰੀ ਵਾਰਦਾਤ ਦੇ ਵਿੱਚ। ਇਨਫੈਕਟ ਕੋਰਟ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਜਿਹੜਾ ਬਚਾਅ ਪੱਖ ਹੁੰਦਾ ਹੈ, ਸੋ ਬਲਵੰਤ ਸਿੰਘ ਰਾਜਵਾਣਾ ਨੇ ਆਪਣੀ ਆਪਣੀ ਸਾਰੀ ਦੀ ਸਾਰੀ ਕਾਰਵਾਈ ਨੂੰ ਮੰਨਿਆ, ਜਗਤਾਰ ਸਿੰਘ ਹਵਾਰਾ ਨੇ ਲੀਗਲ ਜਿਹੜੇ ਡਿਫੈਂਸ ਲੈਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਅੱਗੇ ਆਈਏ ਕਿ ਇਹ ਸਾਰੇ ਬੰਦੀ ਸਿੰਘਾਂ ਦੇ ਵਿੱਚ ਜਿਹੜੇ ਤਿੰਨ ਮੇਨ ਬੰਦੀ ਸਿੰਘ ਹੈਗੇ ਨੇ, ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਪਰਮਜੀਤ ਪਿਓਰਾ, ਹੁਣ ਇਹ ਤਿੰਨੋਂ ਜਿਹੜੇ ਬੰਦੀ ਸਿੰਘ ਹੈਗੇ ਨੇ, ਇਹਨਾਂ ਨੇ ਬੇਅੰਤ ਸਿੰਘ ਅਸੈਸੀਨੇਸ਼ਨ ਦੇ ਵਿੱਚ ਤਾਂ ਇਹਨਾਂ ਦੀ ਭੂਮਿਕਾ ਰਹੀ ਹੀ, ਲੇਕਿਨ ਉਸ ਤੋਂ ਇਲਾਵਾ ਬੜੈਲ ਜੇਲ੍ਹ ਬ੍ਰੇਕ ਜਿਹੜੀ ਹੋਈ ਸੀ ਚੰਡੀਗੜ੍ਹ ਦੀ ਮਾਡਲ ਜੇਲ੍ਹ ਬ੍ਰੇਕ, ਜਿਸ ਵਿੱਚ ਕਿ ਸੁਰੰਗ ਖੋਦ ਕੇ ਲੋਕ ਨਿਕਲ ਗਏ ਸਨ, ਸੋ ਉਹ ਇੱਕ ਅਜਿਹੀ ਘਟਨਾ ਸੀ ਜਿਸ ਤੋਂ ਬਾਅਦ ਕਿ ਇੱਕ ਕੰਪਾਊਂਡਿੰਗ ਅਫੈਂਸ ਵੀ ਬਣਦਾ, ਉਹਦੇ ਵੀ ਮੁਕੱਦਮੇ ਚੱਲੇ, ਹਾਲਾਂਕਿ ਉਹਨਾਂ ਦੀਆਂ ਸਜ਼ਾਵਾਂ ਘੱਟ ਨੇ, ਕੁਝ ਸਾਲਾਂ ਤੱਕ ਹੀ ਹੁੰਦੀ ਹੈ ਜਦੋਂ ਕਿ ਜੇਲ੍ਹ ਮੈਨੂਅਲ ਤੇ ਤੁਸੀਂ ਕਿਸੇ ਕੋਡ ਨੂੰ ਬ੍ਰੀਚ ਕਰਦੇ ਹੋ। ਸੋ ਜਦੋਂ ਇੱਕ ਐਸਾ ਕ੍ਰਿਮੀਨਲ ਆਪਾਂ ਜਿਸ ਦੀ ਗੱਲ ਕਰ ਰਹੇ ਹਾਂ, ਅਪਰਾਧੀ ਦੀ ਗੱਲ ਕਰ ਰਹੇ ਹਾਂ, ਜੋ ਕਿ ਉਸਨੇ ਰਿਪੀਟ ਅਫੈਂਸ ਕੀਤਾ, ਤੇ ਉਸ ਜਦੋਂ ਫਰਾਰੀ ਸੀ ਕਹਿ ਲਈਏ ਉਸਨੂੰ, ਜਦੋਂ ਜੇਲ੍ਹ ਤੋਂ ਫਰਾਰ ਹੋ ਜਾਂਦੇ ਨੇ, ਉਸ ਤੋਂ ਬਾਅਦ ਵੀ ਕਈ ਅਜਿਹੀਆਂ ਵਾਰਦਾਤਾਂ ਹੋਈਆਂ ਜਿਨ੍ਹਾਂ ਦੇ ਵਿੱਚ ਹਿੰਸਕ ਵਾਰਦਾਤਾਂ, ਦਹਿਸ਼ਤਗਰਦੀ ਵਾਰਦਾਤਾਂ, ਜਿਨ੍ਹਾਂ ਦੇ ਵਿੱਚ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਨਾਂ ਆਏ। ਸੋ ਜਦੋਂ ਇਸ ਤਰੀਕੇ ਦੇ ਅਫੈਂਡਰਸ ਨੂੰ ਆਪਾਂ ਬਲਵੰਤ ਸਿੰਘ ਰਾਜਵਾਣਾ ਹੋਣਾ ਨਾਲ ਕੰਪੇਅਰ ਕਰਾਂਗੇ, ਸਥਿਤੀ ਥੋੜੀ ਜਿਹੀ ਬਦਲ ਜਾਂਦੀ ਹੈ, ਰਾਈਟ? ਇਸੇ ਤਰੀਕੇ ਦੇ ਨਾਲ ਹੋਰ ਵੀ ਲਿਸਟ ਦੇ ਵਿੱਚ ਹੈਗੇ ਨੇ, ਕਿਉਂਕਿ ਬਹੁਤ ਸੇ ਅਜਿਹੇ ਲੋਕ ਸੀ ਜੋ ਕਿ ਜੇਲ੍ਹਾਂ ਦੇ ਵਿੱਚ ਰਹੇ, ਬੰਦੀ ਸਿੰਘਾਂ ਦੀ ਮੈਂ ਗੱਲ ਕਰ ਰਿਹਾ, ਉਹ ਜੇਲ੍ਹਾਂ ਦੇ ਵਿੱਚ ਰਹੇ, ਤੇ ਉਹਨਾਂ ਦੀ ਜੇਲ੍ਹਾਂ ਦੇ ਵਿੱਚ ਵਿਵਹਾਰ ਚੰਗਾ ਰਿਹਾ ਹੋਵੇਗਾ, ਸੋ ਕਿਸੇ ਨੇ 15 ਸਾਲ ਕੱਟ ਲਏ, ਕਿਸੇ ਨੇ 18 ਕੱਟ ਲਏ, ਕਿਸੇ ਨੇ 23 ਸਾਲ ਕੱਟ ਲਏ, ਸੋ ਇਸ ਤਰੀਕੇ ਦੇ ਲੋਕਾਂ ਦੀ ਸਜ਼ਾਵਾਂ ਜੇ ਪੂਰੀਆਂ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਮਾਫ ਕਰਨਾ ਬਣਦਾ ਵੀ ਹੈ। ਬਹੁਤ ਸੇ ਕੇਸਾਂ ਦੇ ਵਿੱਚ ਫੈਸਲੇ ਜਿਹੜੇ ਨੇ ਸਿਆਸੀ ਪੱਖੋਂ ਵੀ ਲਏ ਜਾਂਦੇ ਨੇ, ਕਿਉਂਕਿ ਜਿਵੇਂ ਬਲਵੰਤ ਸਿੰਘ ਰਾਜਵਾਣਾ ਉਹਨਾਂ ਦੀ ਸਿਆਸੀ ਨੇੜਤਾ ਅਕਾਲੀ ਦਲ ਦੇ ਨਾਲ ਜੱਗ ਜ਼ਾਹਰ ਰਹੀ ਹੈ, ਅਕਾਲੀ ਦਲ ਦੇ ਲਈ ਉਹਨਾਂ ਨੇ ਸਿੱਧੀ ਉਹਨਾਂ ਦੇ ਲਈ ਮੰਗ ਵੀ ਕੀਤੀ, ਵੋਟਾਂ ਤੱਕ ਦੀ ਮੰਗ ਜਿਹੜੀ ਹੈ ਆ ਕੇ ਕੀਤੀ ਹੈ ਉਹਨਾਂ ਨੇ ਜਦੋਂ ਪਰੋਲ ਤੋਂ ਬਾਹਰ ਆਏ ਇੱਕ ਵਾਰ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜਦੋਂ ਮੌਕੇ ਦੀ ਹਾਕਮ ਸਰਕਾਰਾਂ ਨੂੰ ਸੂਟ ਕਰ ਰਿਹਾ ਹੁੰਦਾ ਹੈ, ਤਾਂ ਵੋਟਾਂ ਲੈਣ ਲਈ ਉਹ ਇਸ ਤਰੀਕੇ ਦੇ ਫੈਸਲੇ ਲੈ ਵੀ ਲੈਂਦੀਆਂ ਨੇ, ਲੇਕਿਨ ਅੱਜ ਇੱਕ ਪਬਲਿਕ ਮੋਬਿਲਾਈਜੇਸ਼ਨ ਜਿਹੜੀ ਬਣਦੀ ਪਈ ਹੈ, ਪਬਲਿਕ ਮੂਵਮੈਂਟ ਬਣਦੀ ਪਈ ਹੈ, ਉਹਦੇ ਵਿੱਚ ਤੁਲਨਾ ਹੀ ਕੀਤੀ ਜਾਂਦੀ ਹੈ ਵੀ ਰਾਜੀਵ ਗਾਂਧੀ ਦੇ ਹਥਿਆਰਾਂ ਦੀ ਗੱਲ ਕਰ ਲਓ, ਬਹੁਤ ਸੇ ਹੋਰ ਆ ਡੇਰੇ ਸੱਚੇ ਸੌਦੇ ਦਾ ਜਿਸ ਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਹੁਣ ਇੱਥੇ ਇੱਕ ਕਨਵਿਕਟਿਡ ਕ੍ਰਿਮੀਨਲ ਸ਼ਰਿਆਮ ਆ ਕੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਦਾ ਹੈ, ਆਨਲਾਈਨ ਮਜਲਿਸਾਂ ਕਰਦਾ ਹੈ, ਪ੍ਰਚਾਰ ਕਰਦਾ ਪਿਆ ਹੈ, ਉਹ ਲੋਕਾਂ ਨੂੰ ਇੱਕ ਇੱਕ ਸਜ਼ਾਇਆਫਤਾ ਜਿਹੜਾ ਕੈਦੀ ਹੈ ਉਹ ਲੋਕਾਂ ਨੂੰ ਕੀ ਸੇਧ ਦੇ ਸਕਦਾ ਹੈ, ਇਸ ਚੀਜ਼ ਬਾਰੇ ਸਵਾਲ ਚੁੱਕਣ ਵਾਲਾ ਕੋਈ ਨਹੀਂ। ਸੋ ਜਦੋਂ ਇਸ ਸਿਸਟਮ ਦੇ ਵਿੱਚ ਸਾਨੂੰ ਡੇਰੇ ਸੱਚੇ ਸੌਦੇ ਨੂੰ 133 ਦਿਨ ਦੀ ਟੋਟਲ ਪੈਰੋਲ ਉਸਨੂੰ ਅੱਜ ਤੱਕ ਮਿਲ ਚੁੱਕੀ ਹੈ ਬੀਤੇ ਇੱਕ ਸਾਲ ਦੇ ਵਿੱਚ, ਹਲੇ ਸਾਲ ਵੀ ਪੂਰਾ ਨਹੀਂ ਹੋਇਆ, ਸੋ ਸਮਝਣ ਵਿੱਚ ਆਉਂਦਾ ਵੀ ਇਹ ਜਿਹੜੇ ਲੋਕ 22-23-23 24-24 ਸਾਲ ਜੇਲ੍ਹਾਂ ਵਿੱਚ ਬੈਠੇ ਨੇ, ਤੇ ਇਹਨਾਂ ਦਾ ਕੀ ਕਸੂਰ ਹੈ, ਤੇ ਕਈ ਹੋਰ ਵੀ ਅਜਿਹੇ ਨੌਜਵਾਨ ਨੇ ਜਿਨ੍ਹਾਂ ਦਾ ਭਵਿੱਖ ਹੋਰ ਬਿਹਤਰ ਹੋ ਸਕਦਾ ਸੀ, ਕਿਸੇ ਨੇ ਖਾਲਿਸਤਾਨ ਦਾ ਕੋਈ ਪੋਸਟਰ ਛਾਪਤਾ, ਕਿਸੇ ਨੇ ਕੋਈ ਪ੍ਰਿੰਟਿੰਗ ਪ੍ਰੈਸ ਲਾ ਲਈ, ਉਹਨਾਂ ਨੂੰ ਵੀ ਚੱਕ ਕੇ ਸੈਡੀਸ਼ਨ ਦੇ ਵੱਡੇ ਵੱਡੇ ਕੇਸ ਲਾਏ ਗਏ, ਤੇ ਉਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਇਨਫੈਕਟ ਸੈਡੀਸ਼ਨ ਦੇ ਕੇਸ ਦੇ ਵਿੱਚ ਇੱਕ ਉਮਰ ਕੈਦ ਦੀ ਸਜ਼ਾ, ਉਹ ਵੀ ਬੰਦੀ ਸਿੰਘਾਂ ਦੇ ਜਿਹੜੀ ਸੂਚੀ ਹੈ ਉਸ ਦੇ ਵਿੱਚ ਹੀ ਦੋ ਤਿੰਨ ਨੌਜਵਾਨ ਹੈਗੇ ਨੇ। ਸੋ ਉਹਨਾਂ ਨੌਜਵਾਨਾਂ ਦੇ ਲਈ, ਭਵਿੱਖ ਦੇ ਲਈ ਕੁਝ ਸੋਚਣ ਦੀ ਲੋੜ ਹੋਣੀ ਚਾਹੀਦੀ ਹੈ। ਹਾਲਾਂਕਿ ਮੈਂ ਕਹਾਂਗਾ ਕਿ ਸਾਰੇ ਕੇਸਾਂ ਨੂੰ ਤੁਸੀਂ ਇੱਕ ਹੀ ਲਿਸਟ ਦੇ ਵਿੱਚ, ਇਹ ਤਾਂ ਕਹਿ ਤਾਂ ਜਾਂਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਕੇਸ ਨੇ, ਲੇਕਿਨ ਜੇ ਤੁਸੀਂ ਕੇਸ ਟੂ ਕੇਸ ਵੀ ਐਗਜ਼ਾਮਿਨ ਕਰੋ ਤਾਂ ਬਹੁਤਾਤ ਕੇਸ ਅਜਿਹੇ ਨਿਕਲਣਗੇ ਜਿਨ੍ਹਾਂ ਦੇ ਵਿੱਚ ਇਹ ਲੋਕ ਕੁਆਲੀਫਾਈ ਕਰਦੇ ਨੇ, ਤੇ ਮੁਲਕ ਦੇ ਵਿੱਚ ਜੋ ਹੁੰਦਾ ਪਿਆ ਹੈ, ਜਿਸ ਤਰੀਕੇ ਦੇ ਨਾਲ ਗੁਰਮੀਤ ਰਾਮ ਰਹੀਮ ਵਰਗਿਆਂ ਨੂੰ ਰਿਆਇਤਾਂ ਮਿਲ ਰਹੀਆਂ ਨੇ, ਹੋਰ ਵੀ ਬਹੁਤ ਸੇ ਲੋਕਾਂ ਨੂੰ ਰਿਆਇਤਾਂ, ਉਹਨਾਂ ਦੀ ਸਜ਼ਾਵਾਂ ਮਾਫ ਵੀ ਪਹਿਲਾਂ ਹੋਈਆਂ ਨੇ,
ਗੁਰਮੀਤ ਰਾਮ ਰਹੀਮ ਦੀ ਮੈਨੂੰ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਹਿਸਾਬ ਕਿਤਾਬ ਵੋਟਾਂ ਦੀ ਸੌਦੇਬਾਜ਼ੀ ਵਗੈਰਾ ਚੱਲਦੀ ਪਈ ਆ ਭਾਰਤੀ ਜਨਤਾ ਪਾਰਟੀ ਤੇ ਹਰਿਆਣੇ ਦੀ ਸਰਕਾਰ ਨਾਲ, ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਇਹਨਾਂ ਦੀਆਂ ਵੀ ਸਜ਼ਾਵਾਂ 90 ਦਿਨ ਦੀ ਤਾਂ ਸ਼ਾਇਦ ਮਾਫ਼ ਕੀਤੀ ਹੈ ਪਿੱਛੇ, ਸੋ ਇਸ ਤਰੀਕੇ ਦੇ ਨਾਲ ਮਾਫ਼ ਹੁੰਦੀ ਇਹਦੀ ਵੀ ਬਹੁਤ ਸਜ਼ਾਵਾਂ ਮਾਫ਼ ਹੋ ਜਾਣੀ ਨੇ। ਹਾਲਾਂਕਿ ਇਹ ਚਾਰ ਅਲੱਗ ਅਲੱਗ ਕੇਸਾਂ ਦੇ ਵਿੱਚ ਇਸ ਵਕਤ ਕਨਵਿਕਟਿਡ ਹੈ ਜਿਨ੍ਹਾਂ 'ਚੋਂ ਦੋ ਮਰਡਰ ਕੇਸ ਹੈ, ਉਮਰ ਕੈਦ ਦੀਆਂ ਸਜ਼ਾਵਾਂ ਨੇ, ਲੇਕਿਨ ਵੀ ਵਿਲ ਸੀ ਐਟ ਦ ਐਂਡ ਆਫ ਦ ਡੇ ਅਜਿਹੇ ਲੋਕਾਂ ਲਈ ਜੇ ਰਿਆਇਤਾਂ ਨੇ ਤਾਂ ਫਿਰ ਬੰਦੀ ਸਿੰਘਾਂ ਨੂੰ ਵੀ ਕਿਉਂ ਉਸਦਾ ਲਾਹਾ ਨਾ ਮਿਲੇ। ਜੀ, ਤੇ ਇੱਕ ਜਿਹੜੀ ਇੰਟਰਸਟਿੰਗ ਗੱਲ ਆਈ ਹੈ, ਅੰਮ੍ਰਿਤਪਾਲ ਅੰਮ੍ਰਿਤਪਾਲ ਅੱਜ ਕੱਲ੍ਹ ਯੂਥ ਦਾ ਪੰਜਾਬ ਦੇ ਅੰਦਰ ਕੇਂਦਰ ਬਣਿਆ ਹੋਇਆ ਇੱਕ ਤਰ੍ਹਾਂ ਤੋਂ, ਜਿਹੜੇ ਯੂਥ ਹੈ ਉਹਦੇ ਵੱਲ ਆਕਰਸ਼ਕ ਹੋ ਰਹੇ ਨੇ ਬਹੁਤ ਜ਼ਿਆਦਾ, ਤੇ ਉਹ ਵੀ ਇਸ ਮੋਰਚੇ ਤੇ ਆਉਂਦੇ ਨੇ, ਉਹ ਇਸ ਗੱਲ ਦੇ ਉੱਤੇ ਸਪੀਚ ਦਿੰਦੇ ਨੇ। ਉਹਨਾਂ ਨੇ ਕਿਹਾ ਵੀ ਇਕੱਲਾ ਸਾਨੂੰ ਬੰਦੀ ਸਿੰਘਾਂ ਤੱਕ ਨਹੀਂ ਟਿਕਣਾ ਚਾਹੀਦਾ, ਹੋਰ ਵੀ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਅੰਦਰ ਕੀਤੇ ਗਏ ਨੇ, ਜੇਲ੍ਹਾਂ ਦੇ ਅੰਦਰ ਬੰਦ ਨੇ ਪਿਛਲੇ 4, 5, 6 ਸਾਲਾਂ ਦੇ ਅੰਦਰ, ਉਹਨਾਂ ਦੇ ਉੱਤੇ ਵੀ ਸਾਨੂੰ ਸੋਚਣਾ ਚਾਹੀਦਾ ਹੈ। ਤੇ ਨਾਲ ਦੀ ਉਹਨਾਂ ਨੇ ਧਮਕੀ ਵੀ ਦਿੱਤੀ ਹੈ ਜੇ ਮੋਰਚੇ ਨਾਲ ਕੋਈ ਗੱਦਾਰੀ ਕਰੂ ਉਹਦਾ ਲੌਂਗੋਵਾਲ ਵਰਗਾ ਹਸ਼ਰ ਵੀ ਹੋ ਸਕਦਾ ਹੈ। ਤਾਂ ਇਹ ਜੀ ਸਟੇਟਮੈਂਟ, ਇਹ ਜੀ ਬਿਆਨਬਾਜ਼ੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੇਖੋ ਜੀ, ਮੈਂ ਇਹੋ ਜਿਹੀ ਬਿਆਨਬਾਜ਼ੀਆਂ ਨੂੰ ਕੋਈ ਜ਼ਿਆਦਾ ਮਹੱਤਵ ਨਹੀਂ ਦਿੰਦਾ। ਅੰਮ੍ਰਿਤਪਾਲ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ, ਉਹਦੇ ਆਪਣੇ ਮਫਾਦ ਨੇ, ਆਪਣੇ ਰੀਜ਼ਨ ਹੋਣਗੇ, ਮੈਂ ਉਹਦੇ ਬਾਰੇ ਕੋਈ ਜ਼ਿਆਦਾ ਕਦੇ ਟਿੱਪਣੀ ਕੀਤੀ ਨਹੀਂ, ਨਾ ਮੈਂ ਕਰਨਾ ਚਾਹੁੰਦਾ ਅਜਿਹੇ ਲੋਕਾਂ ਬਾਰੇ ਜੋ ਅਚਾਨਕ ਗਾਹੇ ਬਗਾਹੇ ਆ ਕੇ ਖੜੇ ਹੋ ਜਾਂਦੇ ਨੇ। ਹੁਣ ਇਹਨਾਂ ਮੂਵਮੈਂਟਾਂ ਦੇ ਵਿੱਚ, ਇਹਨਾਂ ਸੰਘਰਸ਼ਾਂ ਦੇ ਵਿੱਚ ਤਾਂ ਲੋਕ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਦੇ ਦਹਾਕਿਆਂ ਦੇ ਲੱਗੇ ਹੋਏ ਨੇ, ਸੋ ਅੱਜ ਅੰਮ੍ਰਿਤਪਾਲ ਵਰਗੇ ਆ ਕੇ ਕੀ ਕਹਿ ਰਹੇ ਨੇ, ਤੇ ਅੰਮ੍ਰਿਤਪਾਲ ਦੀ ਲੋੜ ਨਹੀਂ ਪੈਣੀ ਜੱਗੀ ਜਵਾਲ ਜਾਂ ਹੋਰ ਕੇਸਾਂ ਦੇ ਵਿੱਚ ਗੱਲਬਾਤ ਦੀ, ਹਸ਼ਰ ਦੇਣ ਦੀ। ਇਹ ਤਾਂ ਸਾਰੀ ਦੇਖੋ ਸਮਾਜ ਦੇ ਵਿੱਚ ਇੱਕ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਪਹਿਲਾਂ ਤੋਂ ਹੁੰਦੀਆਂ ਰਹੀਆਂ ਨੇ, ਉਸੇ ਦੀ ਕੜੀ ਦੇ ਸਿਲਸਿਲੇ ਵਿੱਚ ਆਪਾਂ ਅਜਿਹੇ ਅੰਸਰਾਂ ਨੂੰ ਉੱਭਰਦਾ ਹੋਇਆ ਵੇਖਦੇ ਹਾਂ। ਇਸ ਤੋਂ ਜ਼ਿਆਦਾ ਮੈਂ ਇਸ ਬਾਰੇ ਗੱਲ ਨਹੀਂ ਕਹਾਂਗਾ, ਲੇਕਿਨ ਜਿੱਥੇ ਤੁਸੀਂ ਗੱਲ ਕੀਤੀ ਹੋਰ ਬਹੁਤ ਸੇ ਕੇਸਿਸ ਨੇ, ਜਿਵੇਂ ਜੱਗੀ ਜੌਹਲ ਦਾ ਕੇਸ ਹੈ। ਦੇਖੋ ਜੱਗੀ ਜੌਹਲ ਨੂੰ ਤਕਰੀਬਨ 5 ਸਾਲ ਦੇ ਆਸ-ਪਾਸ, ਸ਼ਾਇਦ 5 ਸਾਲ ਤੋਂ ਵੱਧ ਹੀ ਸਮਾਂ ਹੋ ਚੁੱਕਾ ਹੋਵੇ, ਉਹਨਾਂ ਨੂੰ ਇੱਕ ਯੂਏਪੀਏ ਦੇ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ, ਉਹਨਾਂ ਨੂੰ ਕੋਈ ਬੇਲ ਨਹੀਂ ਮਿਲ ਪਾਈ ਹੈ। ਹਾਲਾਂਕਿ ਦੇਖੋ ਈਵਨ ਬ੍ਰਿਟਿਸ਼ ਐਮਬੈਸੀ ਤੱਕ ਇਹ ਮੁੱਦਾ ਗਿਆ, ਉਹਨਾਂ ਨੇ ਵੀ ਹਾਈ ਕਮਿਸ਼ਨ ਨੇ ਇਹ ਗੱਲਬਾਤ ਚੱਕੀ ਭਾਰਤ ਸਰਕਾਰ ਦੇ ਨਾਲ, ਲੇਕਿਨ ਭਾਰਤ ਸਰਕਾਰ ਨੇ ਸਿਰਫ ਇਹੀ ਸਥਾਪਿਤ ਕੀਤਾ ਤੇ ਮਸਲਾ ਕੁਝ ਨਹੀਂ ਸੀ, ਮਸਲਾ ਇੱਕ ਟੈਰਰ ਫੰਡਿੰਗ ਦਾ ਹੈ ਵੀ ਕੁਝ ਫੰਡਿੰਗ ਜਿਹੜੀ ਸੀਗੀ, ਜੇ ਕੇਸ ਨੂੰ ਆਪਾਂ ਸਹੀ ਮੰਨ ਵੀ ਲਈਏ ਤਾਂ ਇਹ ਮੰਨਿਆ ਜਾਂਦਾ ਹੈ ਕੁਝ 1000 ਪੌਂਡ ਜਿਹੜੇ ਸੀਗੇ ਉਹ ਦਿੱਤੇ ਗਏ, ਤੇ ਜਿਹੜੇ ਲੋਕਾਂ ਨੂੰ ਅੱਗੇ ਦਿੱਤੇ ਗਏ ਉਹਨਾਂ ਨੇ ਅੱਗੇ ਉਹਨਾਂ ਦੀ ਵਰਤੋਂ ਟਾਰਗੇਟ ਹਿਟਿੰਗ ਜਾਂ ਕਿਲਿੰਗਸ ਦੇ ਵਿੱਚ ਕੀਤੀਆਂ। ਸੋ ਇਹ ਪੂਰਾ ਦਾ ਪੂਰਾ ਕੇਸ ਹੈ, ਲੇਕਿਨ ਤੁਸੀਂ ਜੇ 5 ਸਾਲ ਕਿਸੇ ਸ਼ਖਸ ਨੂੰ ਪਹਿਲੇ ਜੇਲ੍ਹ ਦੇ ਵਿੱਚ ਰੱਖਤਾ ਤਾਂ ਤਕਰੀਬਨ ਉਹਦੀ ਉਨੀ ਜਿੰਨੀ ਉਹਦੀ ਭੂਮਿਕਾ ਹੈ, ਉਹ ਅਪਰਾਧਿਕ ਸਾਜ਼ਿਸ਼ ਦੇ ਵਿੱਚ ਜੇ 302 ਦਾ ਜੇ ਕੇਸ ਵੀ ਬਣਦਾ ਹੈ ਤਾਂ ਵੀ ਮੈਨੂੰ ਲੱਗਦਾ ਵੀ ਉਹ ਉਸ ਲੈਵਲ ਦੇ ਉੱਤੇ ਜਿੰਨੀ ਕੁ ਉਹਦੀ ਭੂਮਿਕਾ, ਜੇ ਮੰਨ ਲਈਏ ਵੀ ਜੱਗੀ ਚੌਲ ਦੀ ਭੂਮਿਕਾ ਸੀ ਤਾਂ ਉਸ ਲਈ 19 ਸਜ਼ਾ ਨਹੀਂ ਬਣਦੀ, ਲੇਕਿਨ ਸ਼ਾਇਦ 19 ਸਜ਼ਾ ਕੱਟ ਚੁੱਕਾ ਹੈ। ਤੇ ਹਾਲ ਮਤਲਬ ਇਸ ਤਰੀਕੇ ਦੀ ਇੱਕ ਜ਼ਿੱਦ ਫੜ ਕੇ ਵੀ ਸਾਡੀ ਦੇਸ਼ ਦੀਆਂ ਏਜੰਸੀਆਂ ਜਾਂ ਸਿਕਿਉਰਿਟੀ ਏਜੰਸੀਆਂ ਬਹਿ ਜਾਂਦੀਆਂ ਨੇ ਕਿ ਇਸ ਨੂੰ ਜੇਲ੍ਹ ਤੋਂ ਨਿਕਲਣ ਨਹੀਂ ਦੇਣਾ, ਇੱਕ ਮਿਸਾਲ ਕਾਇਮ ਕਰਨੀ ਹੈ ਵੀ ਇਹਨੂੰ ਇਹਨੂੰ ਬੇਲ ਨਹੀਂ ਮਿਲਣੀ ਚਾਹੀਦੀ। ਸੋ ਮੈਨੂੰ ਅਦਾਲਤਾਂ ਵੀ ਉਹਨਾਂ ਦੇ ਅੱਗੇ ਦੇਖੋ ਨਤਮਸਤਕ ਕੀ ਤਰੀਕੇ ਨਾਲ ਹੈਗੀਆਂ ਨੇ, ਵੀ ਉਹਨਾਂ ਵੱਲੋਂ ਵੀ ਇਹ ਇਸ ਚੀਜ਼ ਦੀ ਮੈਰਿਟ ਨੂੰ ਨਹੀਂ ਦੇਖਿਆ ਜਾ ਰਿਹਾ ਕਿ ਤੁਸੀਂ ਕਿੰਨੇ ਸਾਲ ਕਿਸੇ ਸ਼ਖਸ ਨੂੰ ਜੇਲ੍ਹ ਦੇ ਵਿੱਚ ਰੱਖ ਸਕਦੇ ਹੋ, ਉਸਦੇ ਖਿਲਾਫ ਜਿਹੜੇ ਚਾਰਜਸ ਫਰੇਮ ਹੋਏ ਵੀ ਨੇ ਨਹੀਂ ਹੋਏ, 4 ਸੀਟਾਂ ਦੇ ਵਿੱਚ ਉਹਦੇ ਖਿਲਾਫ ਕੁਆਂਟਮ ਆਫ ਜਿਹੜਾ ਉਹਦਾ ਯੂ ਨੋ ਪਨਿਸ਼ਮੈਂਟ ਹੈ, ਇੱਕ ਅਲਟੀਮੇਟਲੀ ਫਾਈਨਲੀ ਇਹ ਡਿਸਾਈਡ ਕੀਤਾ ਜਾਣਾ ਵੀ ਟਾਰਗੇਟਡ ਕਿਲਿੰਗਸ ਕਿਹਨੇ ਕਿਹਦੇ ਕਹੇ ਤੇ ਕੀਤੀਆਂ, ਤੇ ਜੇ ਉਹਦੇ ਲਈ ਕਿਸੇ ਬੰਦੇ ਨੂੰ ਐਜ਼ ਏ ਕੰਡਿਊਟ ਵਰਤਿਆ ਗਿਆ ਜਾਂ ਉਹ ਖੁਦ ਵਰਤਿਆ ਗਿਆ ਐਜ਼ ਏ ਕੰਡਿਊਟ ਪੈਸਾ ਭੇਜਣ ਦਾ, ਕੀ ਤੁਸੀਂ ਉਸਨੂੰ ਠਹਿਰ ਦੇਣ ਵਾਲੇ ਨੂੰ ਜਾਂ ਇਸ ਤਰੀਕੇ ਦੀ ਭੂਮਿਕਾ ਅਦਾ ਕਰਨ ਵਾਲੇ ਨੂੰ ਮੇਨ ਕੌਂਸਪੀਰੇਟਰ ਬਣਾ ਕੇ ਉਸਨੂੰ 302 ਦੇ ਮੁਕੱਦਮੇ ਉਸ ਧਾਰਾ ਦੇ ਤਹਿਤ ਚਾਰਜ ਕਰਕੇ ਸਜ਼ਾਵਾਂ ਦਵਾ ਸਕਦੇ ਹੋ, ਕੀ ਇਹ ਜਾਇਜ਼ ਹੈ? ਸੋ ਜਦੋਂ ਇਹ ਚੀਜ਼ਾਂ ਆਪਾਂ ਵੇਖਦੇ ਹਾਂ ਤਾਂ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਉੱਠਦੇ ਨੇ ਕਿ ਜੇ ਕਾਨੂੰਨ ਹੈ ਤਾਂ ਸਭ ਲਈ ਬਰਾਬਰ ਹੋਣਾ ਚਾਹੀਦਾ, ਕਾਨੂੰਨ ਨੂੰ ਇਸ ਤਰੀਕੇ ਦੇ ਵਿਤਕਰੇ ਵੀ ਉਸਦੇ ਵਿੱਚ ਕੋਈ ਗੁੰਜਾਇਸ਼ ਹੋਣੀ ਨਹੀਂ ਚਾਹੀਦੀ, ਲੇਕਿਨ ਜੇ ਹੋ ਰਹੀ ਹੈ ਤਾਂ ਉਹਦੇ ਕੀ ਕਾਰਨ ਨੇ, ਉਹ ਸਭ ਆਪਣੇ ਆਪਣੇ ਹਿਸਾਬ ਨਾਲ ਆਜ਼ਾਦ ਨੇ ਉਸਨੂੰ ਇੰਟਰਪ੍ਰੇਟ ਕਰਨ ਲਈ। ਕੋਈ ਇਸ ਨੂੰ ਧਰਮ ਦੇ ਨਾਲ ਵੀ ਜੋੜ ਸਕਦਾ ਹੈ, ਕੋਈ ਇਸ ਨੂੰ ਕਿਸੇ ਫਿਰਕੇ ਵਿਸ਼ੇਸ਼ ਨਾਲ ਜੋੜ ਕੇ ਵੇਖ ਸਕਦਾ ਹੈ, ਕੋਈ ਇਸ ਨੂੰ ਹਿੰਦੂ ਸਟੇਟ ਦੇ ਨਾਲ ਦੇਖ ਕੇ ਦੇਖ ਸਕਦਾ ਹੈ, ਕੋਈ ਇਸ ਨੂੰ ਪੁਲਿਸ ਦੀ ਵਧੀਕੀ ਦੇ ਰੂਪ ਵਿੱਚ ਵੇਖ ਸਕਦਾ ਹੈ। ਸੋ ਸਭ ਲੋਕਾਂ ਕੋਲ ਆਪਣਾ ਆਪਣਾ ਇੱਕ ਤਰੀਕਾ ਹੈ, ਨਜ਼ਰੀਆ ਹੈ ਵੇਖਣ ਦਾ, ਜੋ ਕਿ ਉਹ ਵੇਖਦੇ ਰਹਿਣਗੇ। ਲੇਕਿਨ ਇੱਕ ਕਸਲਵੱਟੀ ਜਿਹਨੂੰ ਕਹਿ ਸਕਦੇ ਕਸੌਟੀ ਕਿਹਾ ਜਾਂਦਾ ਹੈ, ਉਹ ਹੈ ਨਿਆਂ ਦੀ, ਕਾਨੂੰਨ ਦੀ। ਉਸ ਕਸੌਟੀ ਦੇ ਉੱਤੇ ਗੱਲਾਂ ਬਾਤਾਂ ਬਰਾਬਰ ਹੋਣੀਆਂ ਚਾਹੀਦੀਆਂ ਨੇ, ਉੱਥੇ ਇੱਕ ਲੌਜਿਕ ਚੱਲਣਾ ਚਾਹੀਦਾ ਜੋ ਕਿ ਚੱਲ ਨਹੀਂ ਪਾ ਰਿਹਾ। ਸੋ ਇੱਥੇ ਅਸੀਂ ਵੇਖਦੇ ਹਾਂ ਵੀ ਆ ਬੇਅਦਬੀ ਕਰਨ ਵਾਲੇ ਕੇਸਾਂ ਦੇ ਵਿੱਚ ਅੱਜ ਵੀ ਸਜ਼ਾਵਾਂ ਕੁਝ ਹੈਗੀਆਂ ਨਹੀਂ ਨੇ, ਤੇ 2-2, 3-3 ਸਾਲ ਦੀਆਂ ਸਜ਼ਾਵਾਂ ਨੇ, ਲੇਕਿਨ ਐਡਾ ਵੱਡਾ ਪੋਲੀਟੀਕਲ ਨੈਰੇਟਿਵ ਖੜਾ ਹੋ ਜਾਂਦਾ ਹੈ ਜਦਕਿ ਮਸਲੇ ਵੱਡੇ ਗੰਭੀਰ ਨੇ, ਲੇਕਿਨ ਸਰਕਾਰਾਂ ਕਿੰਨੀਆਂ ਸੁਹਿਰਦ ਨੇ ਤੁਸੀਂ ਵੇਖ ਪਾ ਰਹੇ ਹੋ। ਸੋ ਅਨਫੋਰਚੁਨੇਟ ਗੱਲਬਾਤ ਹੈ, ਲੇਕਿਨ ਜਿੱਥੇ ਤੱਕ ਤੁਸੀਂ ਗੱਲ ਜਿਹੜੀ ਕੀਤੀ ਸੀ, ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਅੱਜ ਅੰਮ੍ਰਿਤਪਾਲ ਵਰਗਾ ਆ ਕੇ ਖੜਾ ਹੋ ਕੇ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ,
ਤੇ ਲੋਕ ਜਿਹੜੇ ਡੈਡੀਕੇਟਿਡ ਨੇ ਇਸ ਕਾਜ਼ ਲਈ ਉਹ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਇਸ ਮੁੱਦੇ ਨੂੰ ਟੇਕ ਅਪ ਕਰਦੇ ਆ ਰਹੇ ਨੇ। ਸੋ ਇਹ ਤਾਂ ਕੁਝ ਅਜਿਹੇ ਅਨਸਰ ਨੇ ਜੋ ਕਿ ਕਿਸੇ ਵੀ ਥਾਂ ਤੇ ਜਿੱਥੇ ਵੀ ਸਟੇਟ ਦੇ ਖਿਲਾਫ ਇੱਕ ਮਾਹੌਲ ਬਣ ਰਿਹਾ ਹੁੰਦਾ, ਇੱਕ ਸੈਂਟੀਮੈਂਟ ਹੁੰਦਾ ਹੈ, ਉੱਥੇ ਜਾ ਕੇ ਉਸ ਸਿਚੁਏਸ਼ਨ ਦਾ ਲਾਹਾ ਲੈਣ ਵਿੱਚ ਕੋਈ ਕਸਰ ਨਹੀਂ ਛੱਡਦੇ, ਕਿਉਂਕਿ ਉੱਥੇ ਇੱਕ ਬਣੀ ਬਣਾਈ ਆਡੀਅੰਸ ਮਿਲ ਰਹੀ ਹੁੰਦੀ ਹੈ, ਇੱਕ ਬੜਿਆ ਬਣਾਇਆ ਸੈਂਟੀਮੈਂਟ ਹੁੰਦਾ ਹੈ, ਉਸਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਕੈਸ਼ ਕੀਤਾ ਜਾ ਸਕਦਾ ਹੈ। ਜਿਵੇਂ ਕਹਿੰਦਾ ਵੀ ਲਾਊਡ ਸਪੀਕਰ ਆਪਣੇ ਹੱਥ ਵਿੱਚ ਲੈ ਕੇ ਜਦੋਂ ਤੁਹਾਨੂੰ ਮੌਕਾ ਮਿਲਦਾ ਸਟੇਜ ਤੇ ਚੜ੍ਹਨ ਦਾ, ਤੁਸੀਂ ਉਸ ਮੌਕੇ ਨੂੰ ਛੱਡਣਾ ਚਾਹੁੰਦੇ ਨਹੀਂ ਹੋ। ਸੋ ਬਹੁਤ ਅਜਿਹੀ ਬ੍ਰਿਗੇਡ ਹੋਰ ਵੀ ਨਵੀਂ ਤਿਆਰ ਹੁੰਦੀ ਜਾ ਰਹੀ ਹੈ, ਲੇਕਿਨ ਸਾਰੀਆਂ ਕਮੀਆਂ ਤਾਂ ਸਾਡੇ ਸਿਸਟਮ ਦੀਆਂ, ਸਾਡੀ ਸਟੇਟ ਦੀਆਂ। ਜੇ ਸਟੇਟ ਆਪਣੇ ਕੰਮ ਸਹੀ ਤਰੀਕੇ ਨਾਲ ਕੀਤਾ ਹੋਵੇ, ਇਨਸਾਫ਼ ਲੋਕਾਂ ਨੂੰ ਮਿਲਿਆ ਹੋਵੇ, ਸਭ ਨੂੰ ਬਰਾਬਰ ਦਾ ਇਨਸਾਫ਼ ਮਿਲਿਆ ਹੋਵੇ, ਸਭ ਦੇ ਨਾਲ ਬਰਾਬਰ ਦਾ ਇੱਕ ਵਿਵਹਾਰ ਕੀਤਾ ਗਿਆ ਹੋਵੇ, ਤਾਂ ਫਿਰ ਅੱਜ ਇਸ ਤਰੀਕੇ ਦੀਆਂ ਮੰਗਾਂ ਉੱਠਣ ਦੀ ਲੋੜ ਹੀ ਨਾ ਪਵੇ, ਇਸ ਤਰੀਕੇ ਦੇ ਧਰਨੇ ਮੁਜ਼ਾਹਰਿਆਂ ਦੀ ਕੀ ਲੋੜ ਬਣਦੀ ਹੈ। ਜੀ, ਇੱਕ ਜਿਵੇਂ ਤੁਸੀਂ ਕਿਹਾ ਵੀ ਭਾਵਨਾ ਬੜੀ ਜ਼ਿਆਦਾ ਹੁਣ ਹਾਵੀ ਹੈ ਲੋਕਾਂ ਦੇ ਮਨਾਂ ਦੇ ਅੰਦਰ, ਵੀ ਉਹਨਾਂ ਨੂੰ ਵਿਤਕਰਾ ਹੋ ਰਿਹਾ, ਖਾਸ ਕਰਕੇ ਪੰਜਾਬੀ ਸਿੱਖ ਕੌਮ ਨੂੰ ਇਹ ਲੱਗ ਰਿਹਾ ਵੀ ਉਹਨਾਂ ਨੂੰ ਵਿਤਕਰਾ ਕਰਿਆ ਜਾ ਰਿਹਾ ਬੰਦੀ ਸਿੰਘ ਦਾ, ਤਾਂ ਸਰਕਾਰ ਇਸ ਜਿਹੜਾ ਨੈਰੇਟਿਵ ਸਿਰਜਿਆ ਜਾ ਰਿਹਾ ਹੁਣ ਇਸ ਚੀਜ਼ ਨੂੰ ਕਿਵੇਂ ਦੇਖ ਰਹੀ ਹੋਗੀ ਕਿ ਫਿਰ ਤੋਂ ਇਹ ਮੋਰਚਾ ਲੱਗ ਕੇ ਹਟ ਜਾਵੇਗਾ ਕਿ ਵਾਕਈ ਉਹ ਵੀ ਬੰਦੀ ਸਿੰਘਾਂ ਨੂੰ ਰਿਹਾਅ ਕਰਨਗੇ? ਦੇਖੋ ਜੀ, ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦੇ ਜਿਹੜੇ ਫੈਸਲੇ ਨੇ ਉਹ ਅਲੱਗ ਅਲੱਗ ਸਟੇਟਾਂ ਦੀਆਂ ਸਰਕਾਰਾਂ ਨੇ ਲੈਣੇ ਨੇ। ਕੁਝ ਮੁੱਦੇ ਜਿਹੜੇ ਹੈਗੇ ਨੇ ਉਹ ਯੂਟੀ ਦੇ ਹੇਠ ਆਉਂਦੇ ਨੇ, ਦਿੱਲੀ ਦੇ ਹੇਠ ਕੁਝ ਮੁਕੱਦਮੇ ਨੇ, ਹੋਰ ਸਟੇਟਾਂ ਹੈਗੀਆਂ ਉਹਦੇ ਵਿੱਚ, ਰਾਜਸਥਾਨ ਇਨਵੋਲਵ ਹੈ, ਕਰਨਾਟਕਾ ਵੀ ਇੱਕ ਦੋ ਕੇਸਾਂ ਦੇ ਵਿੱਚ ਇਨਵੋਲਵ ਹੈ, ਕਿਉਂਕਿ ਅਲੱਗ ਅਲੱਗ ਜਿਹੜੇ ਰਾਜ ਸਨ ਉਹਨਾਂ ਦੇ ਕ੍ਰਾਈਮ ਹੈ, ਤੇ ਉਸ ਵਾਸਤੇ ਉਹ ਸਟੇਟਸ ਨੇ ਆਪਣੇ ਆਪਣੇ ਫੈਸਲੇ ਲੈਣੇ ਨੇ। ਲੇਕਿਨ ਬਾਈ ਐਂਡ ਲਾਰਜ ਜਿਹੜੇ ਫੈਸਲੇ ਹੈਗੇ ਨੇ ਇਹ ਕੇਂਦਰ ਸਰਕਾਰ ਇਸ ਦੇ ਵਿੱਚ ਆਪਣੀ ਬੜੀ ਅਹਿਮ ਭੂਮਿਕਾ ਨਿਭਾ ਸਕਦਾ ਹੈ। ਕੇਂਦਰ ਸਰਕਾਰ ਜੇ ਚਾਹੇਗਾ ਜ਼ਿਆਦਾਤਰ ਜਿਹੜੇ ਮੁਕੱਦਮੇ, ਕੁਐਸਚਨ ਨੂੰ, ਕਿਉਂਕਿ ਭਾਜਪਾ ਦੀ ਸਰਕਾਰ ਹੈ, ਭਾਜਪਾ ਆਪਣਾ ਪੂਰਾ ਜ਼ੋਰ ਲਾ ਰਹੀ ਹੈ ਪੰਜਾਬ 'ਚ ਖੜੇ ਹੋਣ ਦਾ, ਬੇਸ ਬਣਾਉਣ ਦਾ, ਤਾਂ ਕੀ ਉਹ ਇਸ ਮੌਕੇ ਨੂੰ ਵੀ ਇਹ ਜਿਹੜੀ ਮੰਗ ਹੈ ਇੱਕ ਕਲੈਕਟਿਵ ਹੁਣ ਹੋ ਰਹੀ ਹੈ ਲੋਕਾਂ ਵੱਲੋਂ, ਤਾਂ ਇਸ ਦੇ ਉੱਤੇ ਵੀ ਉਹ ਦੇਖਣਗੇ ਵੀ ਉਹਨਾਂ ਦਾ ਬੇਸ ਬਣ ਸਕੇ ਪੰਜਾਬ ਦੇ ਅੰਦਰ? ਨਹੀਂ, ਇਹ ਚੀਜ਼ ਹੁੰਦੀ ਹੈ, ਇਹ ਚੀਜ਼ ਹੁਣ ਤੋਂ ਜਦੋਂ ਕਿਸਾਨ ਅੰਦੋਲਨ ਤੁਹਾਨੂੰ ਯਾਦ ਹੋਏਗਾ ਸ਼ੁਰੂ ਹੋਇਆ ਸੀ, ਕਿਸਾਨ ਅੰਦੋਲਨ ਤੋਂ ਪਹਿਲਾਂ ਇੱਕ ਪਹਿਲੇ ਹੀ ਬੇਸ ਬਣਦਾ ਪਿਆ ਸੀ। ਉਸ ਵਕਤ ਇੱਕ ਜਿਹੜੀ ਨਵੀਆਂ ਪਾਰਟੀਆਂ ਬਣੀਆਂ ਸਨ ਜਾਂ ਨਵੇਂ ਅਕਾਲੀ ਦਲ ਉੱਭਰੇ ਸਨ, ਜਿਸ ਵਿੱਚ ਕਿ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਲੀਡਰਾਂ ਦੇ ਨਾਲ ਸਾਰੇ ਇਕੱਠੇ ਹੋਏ ਸੀ, ਉਹਨਾਂ ਦੀਆਂ ਬੈਠਕਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਸਨ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੇ ਨਾਲ। ਉਹਨਾਂ ਨੇ ਜਾ ਜਾ ਕੇ ਮੰਗ ਪੱਤਰ ਵੀ ਦਿੱਤੇ, ਸ਼ਾਇਦ ਬੰਦੀ ਸਿੰਘਾਂ ਨੂੰ ਲੈ ਕੇ ਵੀ ਉਹਨਾਂ ਨੇ ਡਿਮਾਂਡ ਜਿਹੜੀਆਂ ਸੀਗੀਆਂ ਕੀਤੀਆਂ ਸੀ, ਪਹਿਲਾਂ ਵੀ ਕੀਤੀਆਂ, ਬਾਅਦ 'ਚ ਵੀ ਕਰਦੇ ਰਹੇ। ਸੋ ਇੰਜ ਲੱਗਾ ਸੀ ਕਿ ਇੱਕ ਬੇਸ ਆਲਰੇਡੀ ਤਿਆਰ ਹੋਣਾ ਸ਼ੁਰੂ ਉਸ ਉਹਨਾਂ ਸਮਿਆਂ ਤੋਂ ਹੋ ਚੁੱਕਾ ਹੈ, ਜਿਸ ਦੇ ਤਹਿਤ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਸਿਆਸੀ ਮਾਹੌਲ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਤਰੀਕੇ ਦਾ ਕੋਈ ਐਲਾਨ ਕਰ ਦੇ, ਜਿਸ ਦੇ ਨਾਲ ਕਿ ਉਸਦੀ ਆਪਣੀ ਵੀ ਗੁੱਡਵਿਲ ਪੰਜਾਬ ਦੇ ਵਿੱਚ ਜਾਵੇ ਤੇ ਉਸਦਾ ਕੋਈ ਨਾ ਕੋਈ ਸਿਆਸੀ ਫਾਇਦਾ ਵੀ ਉਸ ਨੂੰ ਮਿਲ ਸਕੇ। ਸੋ ਲੇਕਿਨ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਆਮ ਦੀ ਵਜ੍ਹਾ ਨਾਲ ਉਹ ਸਾਰਾ ਦਾ ਸਾਰਾ ਪ੍ਰੋਸੈਸ ਰੁਕ ਗਿਆ, ਸਟਾਲ ਹੋ ਗਿਆ, ਕਿਉਂਕਿ ਉਸ ਤੋਂ ਬਾਅਦ ਇੱਕ ਵੱਖਰੀ ਹੀ ਜਦੋਜਹਿਦ ਸ਼ੁਰੂ ਹੋ ਗਈ। ਕਿਸਾਨੀ ਅੰਦੋਲਨ ਨੇ ਤਕਰੀਬਨ ਸਾਰੀ ਚੀਜ਼ਾਂ ਨੂੰ ਸਰਪਾਸ ਕਰਤਾ, ਓਵਰਸ਼ੈਡੋ ਕਰਤਾ, ਤੇ ਹੁਣ ਮੈਨੂੰ ਲੱਗਦਾ ਫਿਰ ਜਿਵੇਂ ਕਿਸਾਨੀ ਅੰਦੋਲਨ ਖਤਮ ਹੋਇਆ ਹੈ, ਉਸ ਤੋਂ ਬਾਅਦ ਹੁਣ ਇੱਕ ਨਵੀਂ ਲਾਮਬੰਦੀ ਹੈ, ਤੇ ਪੰਜਾਬ ਦੇ ਵਿੱਚ ਹਲੇ ਇਲੈਕਸ਼ਨ ਦਾ ਥੋੜਾ ਦੂਰ ਹੈ, ਲੇਕਿਨ ਪਾਰਲੀਮੈਂਟ ਦੇ ਚੋਣ ਸਾਹਮਣੇ ਹੈਗੇ ਨੇ, ਅਗਲੇ ਸਾਲ ਪਾਰਲੀਮੈਂਟ ਦੇ 2024 ਦੇ ਵਿੱਚ ਇਲੈਕਸ਼ਨ ਹੋਣੇ ਨੇ। ਸੋ ਪੋਸੀਬਲ ਹੈ ਕਿ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਪਹਿਲਾਂ ਹੀ ਕੋਈ ਇਸ ਬਾਰੇ ਫੈਸਲਾ ਲੈ ਲਿਆ ਜਾਵੇ, ਜੋ ਕਿ ਅਗੇਨ ਮੇ ਬੀ ਮੈਰਿਟ ਬੇਸ ਹੋਏਗਾ। ਮੈਨੂੰ ਇਹ ਨਹੀਂ ਲੱਗਦਾ ਵੀ ਐਨ ਮੈਸ ਇਹ ਫੈਸਲਾ ਹੋਏਗਾ ਵੀ ਇਕੱਠੇ ਦੇ ਇਕੱਠੇ ਸਾਰੇ ਬੰਦੀ ਸਿੰਘਾਂ ਦੇ ਜਿੰਨਿਆਂ ਦਾ ਕੇਸ ਬਣਾ ਕੇ ਇਹਨਾਂ ਨੇ ਭੇਜਿਆ, ਕਿਉਂਕਿ ਜਿਹੜਾ ਕੇਸ ਬਣਾਇਆ ਗਿਆ ਸੀਗਾ ਇਹ ਜਿਹੜਾ ਕੇਸ ਸੀਗਾ ਇਹ ਇੱਕ ਵਕੀਲ ਹੈਗੇ ਨੇ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸੀਗਾ, ਲੁਧਿਆਣੇ ਦੇ ਹੈਗੇ ਨੇ ਆਪਣੇ ਮਾਜਪੁਰ ਸਾਹਿਬ, ਉਹਨਾਂ ਨੇ ਹੀ ਸਾਰੀਆਂ ਸੂਚੀਆਂ ਕੱਢੀਆਂ ਸੀ ਕਿਸ ਦੀ ਕਿੰਨੀਆਂ ਸਜ਼ਾਵਾਂ ਹੈਗੀਆਂ ਨੇ। ਸੋ ਉਹਨਾਂ ਵੱਲੋਂ ਕੇਸ ਤਿਆਰ ਕਰਕੇ ਫਿਰ ਪੋਲੀਟੀਕਲ ਪਾਰਟੀਆਂ ਦੇ ਨਾਲ, ਲੀਡਰ ਨਾਲ ਸ਼ੇਅਰ ਕੀਤਾ ਗਿਆ, ਜਿਨ੍ਹਾਂ ਨੇ ਅੱਗੇ ਜਾ ਕੇ ਹੋਮ ਮਿਨਿਸਟਰ ਦੇ ਨਾਲ ਮੁਲਾਕਾਤਾਂ ਵੀ ਕੀਤੀਆਂ। ਮੈਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ ਗੱਲ ਕਰ ਰਿਹਾ, ਹੋਰ ਵੀ ਪਾਰਟੀਆਂ ਦੇ ਲੀਡਰਾਂ ਨੂੰ ਉਹਨਾਂ ਨੇ ਲਿਸਟਾਂ ਦਈਆਂ ਹੋਣਗੀਆਂ ਉਸ ਵਕਤ, ਦਿੱਤੀਆਂ ਵੀ। ਸੋ ਲੇਕਿਨ ਮੈਂ ਨਹੀਂ ਮੰਨਦਾ ਕਿ ਸਭ ਨੂੰ ਇਕੱਠੇ ਦੇ ਇਕੱਠੇ ਉਹ ਇਸ ਤਰੀਕੇ ਨਾਲ ਇੱਕ ਮੁਸ਼ਤ, ਅਨਲੈਸ ਅੰਟਿਲ ਕੋਈ ਬੜਾ ਵੱਡਾ ਪੋਲੀਟੀਕਲ ਇਹਦਾ ਲਾਹਾ ਉਹਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੋਵੇ, ਕਿਉਂਕਿ ਮੈਰਿਟਸ ਇੱਕ ਬੜਾ ਵੱਡਾ ਆਧਾਰ ਹੈ। ਇੱਥੇ ਤੁਹਾਨੂੰ ਮੈਰਿਟਸ ਵੇਖਣੀਆਂ ਪੈਣੀਆਂ ਨੇ। ਦੇਖੋ, ਜਜ਼ਬਾਤੀ ਹੋ ਕੇ ਗੱਲਾਂ ਬਾਤਾਂ ਕਰਨਾ ਕੁਝ ਹੋਰ ਗੱਲ ਹੁੰਦੀ ਹੈ, ਲੇਕਿਨ ਵੇਖਣਾ ਪੈਣਾ ਕਿ ਕਿਹੜੇ ਲੋਕ ਜੇਲ੍ਹਾਂ ਦੇ ਵਿੱਚ ਟਿੱਕੇ ਬੈਠੇ ਤੇ ਕਿਹੜੇ ਲੋਕਾਂ ਨੇ ਜੇਲ੍ਹਾਂ ਤੋੜੀਆਂ, ਜੇਲ੍ਹਾਂ ਸੁਰੰਗਾਂ ਖੋਦੀਆਂ, ਫਿਰ ਉਹ ਬਾਹਰੋਂ ਫੜੇ ਗਏ, ਕੋਈ ਬੈਂਕਾਕ ਤੋਂ ਫੜਿਆ ਗਿਆ, ਕੋਈ ਕਿਤੋਂ ਫੜਿਆ ਗਿਆ, ਉਸ ਵਕਤ ਵੀ ਜਦੋਂ ਫੜੇ ਗਏ, ਫੜੇ ਇਸ ਵਾਸਤੇ ਗਏ ਕਿਉਂਕਿ ਅਪਰਾਧਿਕ ਵਾਰਦਾਤਾਂ ਹੋ ਰਹੀਆਂ ਸੀ, ਦਹਿਸ਼ਤਗਰਦੀ ਹਮਲੇ ਹੋ ਰਹੇ ਸੀਗੇ ਮੁਲਕ ਦੇ ਵਿੱਚ, ਉਹਨਾਂ ਦੀ ਟ੍ਰੇਲ ਵਜੋਂ, ਇਨਵੈਸਟੀਗੇਸ਼ਨ ਵਜੋਂ ਉਹਨੂੰ ਜਗਤਾਰ ਸਿੰਘ ਹਵਾਰਾ ਨੂੰ ਜਦੋਂ ਪਟਿਆਲੇ ਤੋਂ ਗ੍ਰਿਫਤਾਰ ਕਰਕੇ ਲਿਜਾਂਦੀ ਹੈ ਪੁਲਿਸ, ਉਹਨਾਂ ਨੇ ਦਿਖਾਇਆ ਤਾਂ ਉੱਥੇ ਸੋਨੀਪਤ ਦੇ ਕੋਲ ਉਹਦੀ ਗ੍ਰਿਫਤਾਰੀ ਦਿਖਾਈ ਗਈ, ਇਨਕਾਊਂਟਰ ਉਹਦਾ, ਇਨਕਾਊਂਟਰ ਮਾਫ ਕਰਨਾ ਜਿਹੜਾ ਉਹਦਾ ਮੁਕਾਬਲਾ ਸੀ ਜਿਸ ਵਿੱਚ ਉਸਨੂੰ ਗ੍ਰਿਫਤਾਰ ਕੀਤਾ ਗਿਆ। ਲੇਕਿਨ ਜਾਣਕਾਰੀ ਇਹ ਸੀਗੀ, ਪੱਕੀ ਜਾਣਕਾਰੀ, ਕਿ ਉਹਨੂੰ ਪੰਜਾਬੀ ਯੂਨੀਵਰਸਿਟੀ ਦੇ ਗੇਟ ਤੋਂ ਚੱਕਿਆ ਗਿਆ ਸੀ ਤੇ
ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਜਗਤਾਰ ਸਿੰਘ ਹਵਾਰਾ ਕਿਸੇ ਹੋਰ ਟ੍ਰੇਲ ਦੀ ਇੱਕ ਸਿਨੇਮਾ ਦੇ ਵਿੱਚ ਬੰਮ ਧਮਾਕਾ ਹੋਇਆ ਸੀ ਜਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਜਿਹੜੇ ਲੌਗਰ ਦੇ ਉੱਤੇ ਨੰਬਰ ਆਏ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਦੌਰਾਨ ਪੁਲਿਸ ਦੀਆਂ ਟੀਮਾਂ ਟ੍ਰੇਸ ਕਰਦੀਆਂ ਕਰਦੀਆਂ ਪਹੁੰਚੀਆਂ ਇੱਥੇ ਕੋਈ ਕੰਸਾਈਨਮੈਂਟ ਵਗੈਰਾ ਡਿਲੀਵਰ ਹੋਣੀ ਸੀ ਕੁਝ ਲੋਕਾਂ ਨੂੰ ਡ੍ਰੌਪ ਕਰਨਾ ਸੀ ਉਹਨਾਂ ਨੂੰ ਪਿਕਅਪ ਕਰਨਾ ਸੀ ਉਸ ਕੰਮ ਕਾਜ ਲਈ ਸਭ ਉੱਥੇ ਪਹੁੰਚੇ ਹੋਏ ਸਨ ਸੋ ਇਹਨਾਂ ਨੂੰ ਉੱਥੋਂ ਜਦੋਂ ਜੱਫੇ ਪਾਏ ਗਏ ਪੁਲਿਸ ਨੇ ਜੱਫੇ ਪਾਏ ਤਾਂ ਚੱਕ ਕੇ ਲੈ ਗਏ ਇਹਨਾਂ ਨੂੰ ਲੇਕਿਨ ਕਰਨਾਲ ਕੋਲ ਜਾ ਕੇ ਜਦੋਂ ਜਗਤਾਰ ਸਿੰਘ ਹਵਾਰੇ ਉਹਨਾਂ ਨੇ ਦੱਸਿਆ ਵੀ ਪੁਲਿਸ ਦੇ ਅਫਸਰਾਂ ਨੂੰ ਵੀ ਮੈਂ ਕੌਣ ਹੈ ਉਸ ਤੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਸਪੈਸ਼ਲ ਸੈੱਲ ਦੀ ਟੀਮ ਪਹੁੰਚਦੀ ਹੈ ਤੇ ਉਹ ਹੈਰਾਨ ਹੋ ਜਾਂਦੇ ਨੇ ਕਿ ਉਹਨਾਂ ਕੋਲ ਕਿੱਡੀ ਵੱਡੀ ਕੈਚ ਸੀ ਤੇ ਇੰਨੇ ਸਾਲ ਜਗਤਾਰ ਸਿੰਘ ਹਵਾਰਾ ਵਾਸ ਸਟੇਇੰਗ ਇਨ ਪੰਜਾਬ ਓਨਲੀ ਤੇ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਦੀ ਗੱਲ ਹੈਗੀ ਹੈ ਸੋ ਥੋੜਾ ਕੇਸ ਟੂ ਕੇਸ ਵੀ ਮੈਟਰ ਕਰੇਗਾ ਵੀ ਕਿਸਨੇ ਕਿੰਨੀਆਂ ਸਜ਼ਾਵਾਂ ਭੁਗਤੀਆਂ ਨੇ ਕਿਉਂਕਿ ਬਹੁਤ ਸਾਲ ਕਈ ਲੋਕ ਜੇਲ੍ਹਾਂ ਤੋਂ ਬਾਹਰ ਵੀ ਰਹੇ ਪਲੱਸ ਕੰਪਾਊਂਡਿੰਗ ਆਫੈਂਸ ਵੀ ਹੈ ਕਿਉਂਕਿ ਉਹ ਜੇਲ੍ਹਾਂ ਦੇ ਵਿੱਚ ਟਿੱਕੇ ਨਹੀਂ ਬੈਠੇ ਉਹਨਾਂ ਨੇ ਅੱਗੇ ਹੋਰ ਕ੍ਰਾਈਮ ਕੀਤਾ ਜੇਲ੍ਹ ਨੂੰ ਬ੍ਰੇਕ ਕਰਕੇ ਸੋ ਉਹ ਵੀ ਸਾਰੀਆਂ ਚੀਜ਼ਾਂ ਵੇਖਣੀਆਂ ਹੋਣਗੀਆਂ ਸੋ ਆਈ ਬਿਲੀਵ ਕਿ ਜਿਹਨੂੰ ਕਹਿੰਦੇ ਇੱਕ ਮੁਸ਼ਤ ਨਹੀਂ ਫੈਸਲਾ ਹੋਣ ਵਾਲਾ ਲੇਕਿਨ ਕੇਸ ਟੂ ਕੇਸ ਬੇਸਿਸ ਦੇ ਉੱਤੇ ਪੋਸਿਬਿਲਿਟੀ ਹੈ ਕਿ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖ ਕੇ ਸਰਕਾਰਾਂ ਕੁਝ ਕੇਸ ਤਾਂ ਬਿਲਕੁਲ ਮੈਰਿਟ ਦੇ ਉੱਤੇ ਹੈਗੇ ਨੇ ਉਹਨਾਂ ਉੱਤੇ ਤਾਂ ਫੈਸਲਾ ਲਿਆ ਜਾਣਾ ਬਿਲਕੁਲ ਬਣਦਾ ਹੈ ਲੋੜੀਂਦਾ ਹੈ ਬਾਕੀ ਵੇਖਦੇ ਹਾਂ ਇਹ ਸਾਰੇ ਪੋਲੀਟੀਕਲ ਫੈਸਲੇ ਜ਼ਿਆਦਾ ਹੁੰਦੇ ਨੇ ਮੈਰਿਟ ਘੱਟ ਵੇਖੀ ਜਾਂਦੀ ਹੈ ਜੇ ਵੇਖੀ ਗਈ ਹੁੰਦੀ ਹੁਣ ਤੱਕ ਫੈਸਲੇ ਲਏ ਜਾ ਚੁੱਕੇ ਹੁੰਦੇ ਜੀ ਤਾਂ ਬਹੁਤ ਬਹੁਤ ਧੰਨਵਾਦ ਦੇਸ਼ ਲਖੀ ਜੀ ਸਾਰੇ ਵਿਸ਼ੇ ਦੇ ਉੱਤੇ ਚਾਨਣ ਪਾਉਣ ਵਾਸਤੇ ਪੂਰੀ ਤਰ੍ਹਾਂ ਵਾਸਤੇ